अच्छा बात है।
ਮੇਰੇ ਵੀਰ ਹੋ ਮੇਰੇ ਭਰਾਓ ਮੈਂ ਤੁਹਾਨੂੰ ਇਲਾਜ ਦੱਸਣਾ ਹਕੀਮ ਸਾਹਿਬ ਦਾ ਥੀਏਟਰ ਹੈ ਤੇ ਸਾਰੇ ਹੀ ਇਲਾਜ ਹੈ ਭਾਈ ਸਵੇਰ 9 ਵਜੇ ਤੋਂ ਨਿਕਲਣਾ ਹੈ 9 ਮਿੰਟ ਅੱਗੇ 9 ਮਿੰਟ ਪਿੱਛੇ ਹਾਂ ਮਲੇ ਕਿਧਰ ਮਕਾਨ ਬਣਦਾ ਹੋਵੇ ਉਹਦੇ ਮਿਸਤਰੀ ਨੂੰ 30 ਰੁਪਏ ਦੇਣੇ ਨੇ ਹੁਣ ਕਹਿੰਦਾ ਕਾਂਡੀ ਦਾ ਮਸਾਲਾ ਰੱਖ ਕੇ ਤੇ ਬਦਾਵਾ ਮਾਰ ਆਇਆ ਕਰ ਅੰਦਰ ਤੱਕ ਸੁੰਨ ਹੋਏਗਾ ਬਾਤ ਮਛਲੀ ਮੋਟੀ ਰੱਖਣਾ ਖਲਾਸ ਜ਼ਿਆਦਾ ਜੀ ਤੇ ਯਾਰ ਤੋਂ ਤਾਂ ਬਹੁਤ ਜ਼ਿਆਦਾ ਕਿਸੇ ਕੋ ਥੋੜਾ ਸਰੀਆ ਵੀ ਨਾ ਹਾਲਾ ਸਿਕੰਦਰ ਗੱਲ ਹੋ ਰਹੀ ਜਿਹੜੀ ਤੂੰ ਸਮਝ ਰਿਹਾ ਹੈ ਤੂੰ ਵੀ ਸਮਝ ਸਕੀ ਤੇ ਆਪ ਜੀ ਹੋਣਾ ਲੜੀ ਨਹੀਂ ਨਹੀਂ ਮੇਰੀ ਸਿਸਟਰ ਮਿਲਣ ਆਈ ਹੈ ਹੋਰ ਮੇਰੀ ਸਿਸਟਰ ਤੇਰੀ ਵੀ ਭੈਣੀ ਹੈ ਬਹੁਤ ਚਾਹਤਾ ਭੈਣੀ ਹੋ ਰਹੀ ਨਾ ਮਰ ਗਿਆ ਤੇ ਡਰਾਮੇ ਵਾਲੇ ਕਿ ਚਾਰ ਨਾਲ ਭੈਣ ਭਰਾ ਨਹੀਂ ਹੁੰਦੇ ਸਿਸਟਰ ਆਇਆ ਵੀ ਮੁੰਡਾ ਮੇਰਾ ਬਚਪਨ ਦਾ ਦੋਸਤ ਸਤਿਗੁਰ ਜਾਵਾ ਓਏ ਤੇਰੇ ਪਿਓ ਦੀ ਕੀ ਉਮਰ ਹੋਏਗੀ ਭਲਾ ਕੀ ਹੈ ਮੈਂ ਉਹਨੂੰ ਸਲੂਟ ਕਰਨਾ ਚਾਹਣਾ ਕਿਉਂ ਚਾਚੂ ਨੇ ਐਸਾ ਖੁਦ ਸੁਧ ਮਟੀਰੀਅਲ ਟ੍ਰਾਂਸਫਰ ਕੀਤਾ ਸੋਦਾ ਤੇ ਖਾਣਾ ਹੀ ਸੀ ਕੀ ਤੇਰੇ ਬੁਦੇ ਵਿਟਾਮਿਨ ਸੌਣਗੇ ਬਸ ਇਹ ਬਾਲ ਸਭ ਤਾਕਤ ਬਹੁਤ ਰੱਖਦੇ ਸਨ ਅੰਮੀ ਕਿਹੜਾ ਉਹਨਾਂ ਦੇ ਰਹਿੰਦੀ ਸੀ ਜਦ 20 ਆਇਆ ਯਾਰ ਮਾਸ਼ਾਅੱਲਾ ਸਾਹਿਬ ਨੇ ਤੋਂ ਵਾਹਿਗੁਰੂ ਇਹ ਕੀ ਉਹ ਹਾਈ ਗਿਫਟ ਦੇ ਰਿਹਾ ਤੁਹਾਨੂੰ 5 ਲੱਖ 5 ਲੱਖ ਜੀ ਜੀ ਗਿਫਟ ਹਾਂ ਮੈਨੂੰ ਹਾਂ ਤੁਸੀਂ ਇੱਥੇ ਕੀ ਕਰ ਰਹੇ ਹੋ ਅੰਦਰ ਚਲੋ ਭਾਬੀ ਤੁਹਾਡਾ ਇੰਤਜ਼ਾਰ ਕਰ ਰਹੀ ਹੋਏਗੀ ਹੈਲੋ ਸਾਰਾ ਬੰਦਾ ਲੱਗਦਾ ਨਹੀਂ ਲੱਗਦਾ ਫੋਟੋ ਗੱਲਾਂ ਕਰਨ ਦੀ ਤੇ ਡਿਫੈਂਸ ਸਭ ਸੇ ਅਜੇ ਤੱਕ ਆਏ ਕਿਸ ਨਾਲ